ਯਾਰ ਉਹਦੇ ਨਾਲ ਮੈਂ ਤਾਂ ਕਾਲ ਕਰਦਾ ਉਹਦੀ ਵਜ੍ਹਾ ਇਹਦੀ ਵਜ੍ਹਾ ਹੈ ਫਿਰ ਉਹਦਾ ਇਹ ਜੋ ਲੋੜਾ ਲੈਣੀ ਦਿਲ ਮੈਂ ਚਲੋ ਮੈਂ ਉਸਤਾਦ ਜੀ ਥੋੜਾ ਫੜਿਓ 1 hour later. ਥੋੜੇ ਨਾਲ ਹੀ ਖੁਰਨਾ ਯਾਰ ਨਹੀਂ ਬਣਾਣੀ 2 hours later. ਓਏ ਅਸੀਂ ਕਮਲੇ ਹੋਏ ਆ ਖੁੱਲਣਾ ਕਿਦੇ ਖੁਲਾਈ ਕਿਦੇ ਉਹਨੇ ਬਸ ਇਹ ਤੇਰਾ ਅਰਮਾਨ ਆਈ ਫੋਨ ਕੱਢ ਦਿੱਤਾ ਇਹਨੇ ਯਾਰ ਫੋਨ ਕੱਢ ਦਿੱਤਾ ਇਹਨੇ ਦੇਖੋ ਦੇਖੋ ਇਹ ਸਾਰੀਆਂ ਸਾਜ਼ਾਂ ਸਭੀਆਂ ਮੇਰੇ ਸਾਰੀਆਂ ਹੋਣਾ ਚਾਹੀਦਾ ਜਿਹੜਾ ਬੰਦਾ ਮਿਹਰਬਾਨੀ ਕਰੇ ਉਹਨੂੰ ਮਿਲਣਾ ਚਾਹੀਦਾ ਹੈ ਮਿਹਰਬਾਨੀ ਸਾਰੇ ਪਰ ਮੇਰੇ ਬਾਕੀ ਤੇ ਹੈ ਨਹੀਂ ਲਖਾ ਛੜਿਆ ਮੈਂ 26 ਲੀਟਰ ਡੀਜ਼ਲ ਲੀਟ ਉਹ ਵੀ ਉਹ ਬਹੁਤ ਸੁਭਾਨ ਅੱਲਾਹ ਭਾਈ